ਦੇਖੋ ਪ੍ਰੋਬਲਮ ਕਈ ਜਗ੍ਹਾ 'ਤੇ ਹੈਗੀ ਹੈ। ਜੇ ਅਸੀਂ ਕਹੀਏ ਨਾ ਕਿ ਇੱਕ ਚੀਜ਼ ਨੂੰ ਅਸੀਂ ਸੌਰਟ ਆਊਟ ਕਰ ਲਾਂਗੇ ਤੇ ਕੱਲ੍ਹ ਨੂੰ ਪ੍ਰੋਬਲਮ ਸੋਲਵ ਹੋ ਜਾਏਗੀ, ਨਹੀਂ ਹੋਣੀ। ਕੁਛ ਸਾਡੇ ਹਿਸਾਬ ਨਾਲ ਐਗਜ਼ਾਮਪਲ ਦਓਗੇ, ਕੋਈ ਇੱਕ ਅੱਧੀ ਐਗਜ਼ਾਮਪਲ ਵੀ ਕਿਸ ਤਰ੍ਹਾਂ ਦੀ ਚੇਂਜ ਦੀ ਜ਼ਰੂਰਤ ਸੀ ਕਿਉਂਕਿ ਤੁਸੀਂ ਤੇ ਰੋਜ਼ ਸੜਕ ਤੇ ਰਹਿੰਦੇ ਹੋ। ਜਿਹੜਾ ਬੰਦਾ ਮੰਨ ਲਓ ਪ੍ਰੋਪਰਲੀ ਟ੍ਰੇਨ ਨਹੀਂ ਹੈਗਾ ਜਾਂ ਉਹਨੂੰ ਡਰਾਈਵਿੰਗ ਨਹੀਂ ਆਉਂਦੀ, ਉਹਨੂੰ ਫੇਲ ਹੋਣਾ ਚਾਹੀਦਾ, ਉਹਨੂੰ ਲਾਇਸੈਂਸ ਨਹੀਂ ਮਿਲਣਾ ਚਾਹੀਦਾ। ਇਹ ਜਿਹੜਾ ਸਾਡਾ ਸਿਸਟਮ ਹੈ ਹਾਂਜੀ ਇਹ ਤੇ ਪੁਰਾਣਾ ਚੱਲ ਰਿਹਾ। ਹਾਂਜੀ। ਪਹਿਲਾਂ ਪ੍ਰੋਬਲਮਸ ਨਹੀਂ ਆਈਆਂ, ਹੁਣ ਆ ਰਹੀਆਂ ਨੇ। ਉਹ ਸਿਸਟਮ ਤਾਂ ਚੇਂਜ ਨਹੀਂ ਹੋਇਆ। ਚੇਂਜ ਕੀ ਹੋਇਆ ਫਿਰ? ਜਿਹੜੇ ਲੋਕੀ ਬਾਹਰ ਜਾਂਦੇ ਨੇ ਸਬਅਰਬਨ ਏਰੀਆਜ਼ ਵਿੱਚ ਰੋਡ ਟੈਸਟ ਦੇ ਕੇ ਆਉਂਦੇ ਨੇ, ਉਹਨਾਂ ਦਾ ਐਕਸੀਡੈਂਟ ਰੇਟ ਇਜ਼ ਹਾਇਰ। ਕਿ ਬੰਦਾ ਕਹਿੰਦਾ ਨਹੀਂ ਹੀ ਇਜ਼ ਅ ਸਿਟੀਜ਼ਨ ਆਫ ਦਿਸ ਪਲੇਸ, ਉਹਨੂੰ ਦੇ ਦਿੰਦੇ ਸੀ। ਦੈਟ ਮਚ ਟਰਸਟ ਵਾਸ ਦੇਅਰ। ਮਤਲਬ ਇੱਕ ਤਾਂ ਬੜੀ ਸਟੂਪਿਡ ਆਰਗੂਮੈਂਟ ਹੈ ਜੀ, ਮਿਨਿਸਟਰ ਨੇ ਦਿੱਤੀ ਵੀ ਕਿਸੇ ਨੇ। BC ਤੋਂ ਹੋਰ ਥਾਵਾਂ ਤੋਂ ਸਸਕੈਚਵਨ ਤੋਂ ਸੁਣਦੇ ਆ ਲੋਕ ਕਿ ਉੱਥੇ ਇਹ ਮਸ਼ਹੂਰ ਹੈ ਹੁਣ ਕਿ ਓਨਟਾਰੀਓ 'ਚ ਪੈਸੇ ਦੇ ਕੇ ਲਾਇਸੈਂਸ ਮਿਲ ਜਾਂਦਾ। ਕਾਫੀ ਐਡਵਰਟਾਈਜ਼ਮੈਂਟ ਤੁਸੀਂ ਵੀ ਸੁਣਿਆ ਇੱਦਾਂ ਹੁੰਦਾ? ਵੀ ਹੈਵ ਸੀਨ। ਪਰ ਇਹ ਤੇ ਉੱਥੋਂ ਹੀ ਹੋ ਰਿਹਾ ਹੋਏਗਾ ਨਾ ਫਿਰ ਅੰਦਰੋਂ। ਇਹ ਤਾਂ ਡਰਾਈਵਿੰਗ ਸਕੂਲਾਂ ਵਾਲੇ ਨਹੀਂ ਕਰ ਰਹੇ। ਆਈ ਥਿੰਕ ਹਰੇਕ ਸਿਸਟਮ ਵਿੱਚ ਕੋਈ ਨਾ ਕੋਈ ਬੈਡ ਐਪਲ ਕਿਤੇ ਨਾ ਕਿਤੇ ਤਾਂ ਨਿਕਲਦਾ ਹੀ ਹੈ ਨਾ। ਹਾਂਜੀ, ਮੌਜ ਹੈ ਫਿਰ ਤਾਂ ਮਿਨਿਸਟਰ ਬਣਨ ਦੀ। ਕੋਈ ਵੀ ਬੰਦਾ ਮਿਨਿਸਟਰ ਬਣ ਸਕਦਾ ਜਿਹਨੂੰ ਆ ਵੀ ਨਾ ਪਤਾ ਹੋਏ। ਜਿਹੜੇ ਸਿਲੈਕਟਡ ਮਿਨਿਸਟਰ ਨੇ ਜਾਂ MPP ਨੇ, ਇਹਨਾਂ ਨਾਲ ਫੋਟੋਆਂ ਖਿਚਾਉਣੀਆਂ ਬੰਦ ਕਰੋ। 15-20 ਸਾਲ ਤੋਂ ਲੱਗੇ ਹੋਏ ਆ, ਕੋਈ ਫਰਕ ਨਹੀਂ ਪਿਆ। ਲਾਸਟ ਚੇਂਜ ਹਾਈਵੇ ਟ੍ਰੈਫਿਕ ਐਕਟ ਵਿੱਚ ਆਈ ਥਿੰਕ ਇਜ਼ ਅਬਾਊਟ 20-30 years old। ਔਰ ਉਹਨਾਂ ਨੇ ਇਹ ਕਿਹਾ ਇੱਥੇ ਆ ਕੇ ਸਟੂਡੀਓ 'ਚ ਤੁਹਾਡੇ, ਜਿੱਥੇ ਤੁਸੀਂ ਬੈਠੇ ਹੋ, ਕਿ ਜੀ ਇਹ ਤਾਂ ਸਿਸਟਮ ਹੁਣ ਬੰਦ ਹੋ ਗਿਆ, ਅਸੀਂ ਬੰਦ ਕਰਤਾ। ਉਹਨਾਂ ਨਾਲ ਜਦੋਂ ਬੈਠ ਕੇ ਗੱਲ ਕੀਤੀ ਫਿਰ ਪਤਾ ਲੱਗਿਆ ਕਿ ਇਹ ਪ੍ਰੋਸੈਸ ਬੜਾ ਲੰਮਾ ਹੈ। ਥੋੜ੍ਹੇ ਸ਼ਬਦਾਂ 'ਚ ਇਸ ਚੀਜ਼ ਦਾ ਹੁਣ ਹੱਲ ਕੀ ਹੈ? ਜਿਹੜਾ ਬੰਦਾ ਓਨਟਾਰੀਓ 'ਚ ਜੰਮਿਆ ਪਲਿਆ, ਇੱਥੇ ਵੱਡਾ ਹੋਇਆ, ਇੱਥੋਂ ਦੇ ਸਕੂਲਾਂ 'ਚ ਪੜ੍ਹਿਆ, ਉਹਦੇ ਲਈ ਡਰਾਈਵਿੰਗ ਲਾਇਸੈਂਸ ਲੈਣਾ ਔਖਾ ਹੈ। ਬਿਲਕੁਲ। ਜਿਹੜਾ ਕਿਸੇ ਦੂਸਰੇ ਕੰਟਰੀ 'ਚੋਂ ਆਇਆ ਉਹਦੇ ਲਈ ਆਸਾਨ ਹੈ। ਜੇ ਚਾਹੇ ਉਹ ਤੇ 2 ਮਹੀਨੇ 'ਚ ਬਦਲ ਸਕਦੀ ਸਿਸਟਮ, ਤੇ ਜੇ ਨਾ ਚਾਹੇ ਤੇ ਭਾਵੇਂ 1-2 ਇਲੈਕਸ਼ਨਾਂ ਦਾ ਹੋਰ ਵਾਅਦਾ ਕਰੀ ਜਾਏ। ਓਨਟਾਰੀਓ ਡਰਾਈਵਿੰਗ ਇੰਸਟਰਕਟਰਜ਼ ਐਸੋਸੀਏਸ਼ਨ ਦੀ ਤਰਫ ਤੋਂ ਸਾਡੇ ਨਾਲ ਪਰਮਜੀਤ ਭੰਡਾਲ ਨੇ, ਪ੍ਰੈਜ਼ੀਡੈਂਟ ਨੇ। ਅਤੇ ਇਹਨਾਂ ਦੀ ਜਿਹੜੀ ਬਾਡੀ ਹੈ, ਇਹਨਾਂ ਨੇ ਖੁਦ ਵੀ ਇਹ ਜਿਹੜੀ ਪ੍ਰੋਬਲਮ ਹੈ ਇਹਨੂੰ ਦੇਖਦੇ ਹੋਏ ਬਹੁਤ ਵਾਰੀ ਚਾਹੇ ਮਿਨਿਸਟਰ ਆਫ ਟਰਾਂਸਪੋਰਟ ਨੇ, ਹੋਰ ਅਥਾਰਟੀਜ਼ ਨੇ, ਲੋਕਲ ਅਥਾਰਟੀਜ਼ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨਾਲ ਆਪਣੇ ਕੁਛ ਕੰਸਰਨ ਸ਼ੇਅਰ ਕੀਤੇ ਨੇ। ਅਤੇ ਇਹਨਾਂ ਦਾ ਕਹਿਣਾ ਕਿ ਬਾਵਜੂਦ ਇਹਦੇ ਕਿ ਉਹਨਾਂ ਨੇ ਮਲਟੀਪਲ ਟਾਈਮ ਇਹ ਇਸ਼ੂ ਉਠਾਇਆ, ਕੋਈ ਬਹੁਤੀ ਹਰਕਤ ਇਸ ਮਾਮਲੇ 'ਚ ਨਹੀਂ ਹੋਈ। ਸੋ ਇਹ ਆਪਣੇ ਐਕਸਪੀਰੀਅੰਸ 'ਚੋਂ ਕੁਛ ਪ੍ਰੋਬਲਮਸ ਦੱਸ ਰਹੇ ਨੇ, ਅਤੇ ਨਾਲੋਂ ਨਾਲ ਜਿਹੜੀ ਫਰਸਟ੍ਰੇਸ਼ਨ ਜਦੋਂ ਗਵਰਨਮੈਂਟਸ ਨਾਲ ਡੀਲ ਕਰਦੇ ਹਾਂ, ਜਿਹੜੀ ਐਕਸਪੀਰੀਅੰਸ ਕੀਤੀ ਹੈ ਕੁਛ, ਉਹ ਵੀ ਇਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੀ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕੀਤੀ, ਸੱਦਾ ਦਿੱਤਾ। ਅਤੇ ਪਰਮਜੀਤ ਭੰਡਾਲ ਜੀ ਸਾਡੇ ਨਾਲ ਸਟੂਡੀਓ 'ਚ ਨੇ। ਨਾਲ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ। ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਵੈਰੀ ਮਚ ਫॉर ਗਿਵਿੰਗ ਅਸ ਟਾਈਮ ਟੂ ਕਮ ਔਨ ਦ ਏਅਰ। ਅਤੇ ਤੁਸੀਂ ਜਿਹੜੀ ਤੁਹਾਡੀ ਬਾਡੀ ਹੈ, ਸਿਰਫ ਤੁਸੀਂ ਆਪਣੇ ਜਿਹੜੇ ਟ੍ਰੇਡ ਇੰਟਰਸਟ ਦੀ ਗੱਲ ਨਹੀਂ, ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਜਿਹੜਾ ਪਬਲਿਕ ਸੇਫਟੀ ਦਾ, ਰੋਡ ਸੇਫਟੀ ਦਾ ਕੰਸਰਨ ਹੈ ਤੁਹਾਡਾ, ਹਾਂਜੀ, ਉਹਨੂੰ ਲੈ ਕੇ ਵੀ ਤੁਸੀਂ ਐਡਵੋਕੇਸੀ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਮਿਲੇ ਹੋ ਮਿਨਿਸਟਰਸ ਨੂੰ। ਪਹਿਲਾਂ ਤਾਂ ਤੁਸੀਂ, ਕਿਉਂਕਿ ਇਹਦੇ ਨਾਲ ਜੁੜੇ ਹੋਏ ਹੋ, ਸਭ ਤੋਂ ਜ਼ਿਆਦਾ ਤੁਸੀਂ ਲੋਕ ਸਮਝਦੇ ਹੋ ਜਿਹੜੀਆਂ ਪ੍ਰੋਬਲਮਸ ਨੇ ਡਰਾਈਵਿੰਗ ਦੀਆਂ, ਕਿਉਂਕਿ ਡਰਾਈਵਰ ਤੁਹਾਡੇ ਹੱਥਾਂ 'ਚੋਂ ਨਿਕਲਦੇ ਨੇ ਜਿਹੜੇ ਮੁੜ ਕੇ ਸੜਕਾਂ 'ਤੇ ਜਾਂਦੇ ਨੇ। ਪ੍ਰੋਬਲਮ ਕਿੱਥੇ ਹੈ? ਦੇਖੋ ਪ੍ਰੋਬਲਮ ਕਈ ਜਗ੍ਹਾ 'ਤੇ ਹੈਗੀ ਹੈ। ਜੇ ਅਸੀਂ ਕਹੀਏ ਨਾ ਕਿ ਇੱਕ ਚੀਜ਼ ਨੂੰ ਅਸੀਂ ਸੌਰਟ ਆਊਟ ਕਰ ਲਾਂਗੇ ਤੇ ਕੱਲ੍ਹ ਨੂੰ ਪ੍ਰੋਬਲਮ ਸੋਲਵ ਹੋ ਜਾਏਗੀ, ਨਹੀਂ ਹੋਣੀ। ਨਵੇਂ ਡਰਾਈਵਰਸ ਦਾ ਮਾਈਂਡਸੈਟ ਹੈਗਾ, ਉਹਨਾਂ ਦੀ ਟ੍ਰੇਨਿੰਗ ਹੈਗੀ ਹੈ, ਉਹਨਾਂ ਦਾ ਲਾਇਸੈਂਸਿੰਗ ਪ੍ਰੋਸੈਸ ਹੈਗਾ। ਸੋ ਜੇ ਅਸੀਂ ਕਹੀਏ ਕਿ ਡਰਾਈਵਿੰਗ ਇੰਸਟਰਕਟਰ ਰਿਸਪੋਂਸੀਬਲ ਨੇ, ਉਹ ਵੀ ਨਹੀਂ ਹੋ ਸਕਦਾ, ਕਿਉਂਕਿ ਡਰਾਈਵਿੰਗ ਇੰਸਟਰਕਟਰ ਨੇ ਤਾਂ ਟ੍ਰੇਨਿੰਗ ਦੇਤੀ। ਉਸ ਤੋਂ ਬਾਅਦ ਲਾਇਸੈਂਸਿੰਗ ਸਿਸਟਮ ਤਾਂ ਇੰਡੀਪੈਂਡੈਂਟ ਹੈਗਾ। ਸੋ ਉਹ ਲਾਇਸੈਂਸਿੰਗ ਸਿਸਟਮ ਇੰਡੀਪੈਂਡੈਂਟ ਸੈਪਰੇਟ ਹੋਣ ਕਰਕੇ ਜਿਹੜਾ ਬੰਦਾ ਮੰਨ ਲਓ ਪ੍ਰੋਪਰਲੀ ਟ੍ਰੇਨ ਨਹੀਂ ਹੈਗਾ ਜਾਂ ਉਹਨੂੰ ਡਰਾਈਵਿੰਗ ਨਹੀਂ ਆਉਂਦੀ, ਉਹਨੂੰ ਫੇਲ ਹੋਣਾ ਚਾਹੀਦਾ, ਉਹਨੂੰ ਲਾਇਸੈਂਸ ਨਹੀਂ ਮਿਲਣਾ ਚਾਹੀਦਾ। ਬਟ ਉਹ ਕਈ ਲੋਕੀ ਲਾਇਸੈਂਸ ਲੈ ਜਾਂਦੇ ਨੇ। ਉਹ ਗੈਪ ਕਿੱਥੇ ਹੈਗਾ? ਉਹ ਗੈਪ ਹੈਗਾ ਸਾਡਾ ਜਿਹੜਾ ਗ੍ਰੈਜੂਏਟਡ ਲਾਇਸੈਂਸਿੰਗ ਸਿਸਟਮ ਬਣਾਇਆ ਗਿਆ ਸੀਗਾ 1994 ਵਿੱਚ, ਠੀਕ ਹੈ ਨਾ, ਉਹ ਸੇਮ ਸਿਸਟਮ ਚੱਲ ਰਿਹਾ। ਨਹੀਂ, ਦੇਖੋ ਇੱਕ ਹੁਣ ਇੱਥੇ ਬੜਾ ਸਵਾਲ ਉੱਠ ਜਾਂਦਾ, ਇਹ ਜਿਹੜਾ ਸਾਡਾ ਸਿਸਟਮ ਹੈ, ਹਾਂਜੀ, ਇਹ ਤਾਂ ਪੁਰਾਣਾ ਚੱਲ ਰਿਹਾ। ਹਾਂਜੀ। ਪਹਿਲਾਂ ਪ੍ਰੋਬਲਮਸ ਨਹੀਂ ਆਈਆਂ, ਹੁਣ ਆ ਰਹੀਆਂ ਨੇ। ਉਹ ਸਿਸਟਮ ਤਾਂ ਚੇਂਜ ਨਹੀਂ ਹੋਇਆ। ਚੇਂਜ ਕੀ ਹੋਇਆ ਫਿਰ? ਨਹੀਂ, ਸੋ ਉਹਨੂੰ ਜਿਨ੍ਹਾਂ ਨੇ ਐਡਮਿਨਿਸਟਰ ਕਰਨਾ, ਉਹ ਤਾਂ ਚੇਂਜ ਹੋਏ ਨੇ ਨਾ। ਹੁਣ ਸਰਕੋ ਨੂੰ 10 ਸਾਲ ਦਾ ਕੰਟਰੈਕਟ ਮਿਲਿਆ 2003 ਉਸ ਤੋਂ ਵਿੱਚ। ਪਹਿਲਾਂ ਜਿਹੜਾ ਸਿਸਟਮ ਕੀ ਸੀਗਾ? ਉਸ ਤੋਂ ਪਹਿਲਾਂ
ਇਹ ਗ੍ਰੈਜੂਏਟਡ ਲਾਇਸੈਂਸਿੰਗ ਸਿਸਟਮ 2 years ਦਾ ਵੇਟ ਨਹੀਂ ਸੀਗਾ ਬਟ ਇਫ ਯੂ ਗੋ ਬੈਕ ਐਂਡ ਬੈਕ ਜਿਹੜੇ ਬੰਦੇ ਅੱਜ 70-80 ਸਾਲ ਦੀ ਉਮਰ ਦੇ ਨੇ ਦੇ ਕੁਡ ਜਸਟ ਵਾਕ ਇਨ ਐਂਡ ਡੂ ਅ ਰੋਡ ਟੈਸਟ ਬਟ ਉਹਦਾ ਸਿਚੁਏਸ਼ਨ ਡਿਫਰੈਂਟ ਸੀ ਰੋਡ ਡਿਫਰੈਂਟ ਸੀਗਾ ਟ੍ਰੈਫਿਕ ਨਹੀਂ ਸੀਗਾ ਆਬਾਦੀ ਘੱਟ ਸੀਗੀ ਤੁਹਾਨੂੰ ਆਈਡੈਂਟੀਫਾਈ ਕਰਨ ਲਈ ਜਿਹੜਾ ਇੱਕ ਡਾਕੂਮੈਂਟ ਚਾਹੀਦਾ ਹੁੰਦਾ ਕੋਈ ਨਾ ਕੋਈ ਕਿ ਵੀ ਇਹ ਬੰਦਾ ਸੋ ਐਂਡ ਸੋ ਹੈਗਾ ਇਹਦਾ ਸਿਟੀਜ਼ਨਸ਼ਿਪ ਕਾਰਡ ਜਾਂ ਜੋ ਵੀ ਹੈ ਜੇ ਕੋਈ ਬੰਦਾ ਕਹਿ ਦਿੰਦਾ ਕਿ ਵੀ ਮੈਂ ਇਹਨੂੰ ਜਾਣਦਾ ਆਈ ਐਮ ਟਾਕਿੰਗ ਅਬਾਊਟ 78 years back those things are documented ਕਿ ਬੰਦਾ ਕਹਿੰਦਾ ਨਹੀਂ he is a citizen of this place ਉਹਨੂੰ ਦੇ ਦਿੰਦੇ ਸੀ that much trust was there but times have changed today you have to provide those documents ਹੁਣ ਪਿਛਲੀ ਆਡੀਟਰ ਜਨਰਲ ਦੀ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਡਾਕੂਮੈਂਟਡ ਹੈਗਾ ਕਿ more than 1,000 people were not able to produce proper documents ਬਟ ਇਹਨਾਂ ਨੇ ਵੇਵ ਆਫ ਕਰਕੇ ਉਹਨਾਂ ਨੂੰ ਪ੍ਰੋਸੈਸ ਵਿੱਚ ਆਉਣ ਦਿੱਤਾ ਨਹੀਂ ਮੈਂ ਅਸਲ 'ਚ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਗੜਬੜ ਫਿਰ ਸ਼ੁਰੂ ਕਿੱਥੋਂ ਹੋਈ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਐਕਸਪਲੋਰ ਕਰਦੇ ਹਾਂ ਪੰਡਾਲ ਸਾਹਿਬ ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਸ ਕੰਪਨੀ ਹੈ ਜਿਹੜੀ ਜਿਹਨੂੰ ਕਾਂਟਰੈਕਟ ਦਿੱਤਾ ਗਿਆ ਇਹਨੂੰ ਕਾਂਟਰੈਕਟ ਤੇ ਕੋਈ ਅੱਜ ਨਹੀਂ ਦਿੱਤਾ ਗਿਆ ਤੇ 2003 ਦਾ ਹਾਂਜੀ ਲਿਬਰਲ ਗਵਰਨਮੈਂਟ ਜਦੋਂ ਮਗਿੰਟੀ ਦੀ ਸ਼ਾਇਦ ਉਦੋਂ ਇਹ ਸ਼ੁਰੂ ਹੋਇਆ ਸੀ ਹਾਂਜੀ ਉਸ ਤੋਂ ਬਾਅਦ ਇਹ ਹੁਣ ਤੀਜੀ ਵਾਰ ਇਹਦਾ ਰੀਨਿਊ ਹੋਇਆ ਹਾਂਜੀ 2023 ਵਿੱਚ ਇਹਨਾਂ ਨੂੰ 2 ਸਾਲ ਦਾ ਕਾਂਟਰੈਕਟ ਦਿੱਤਾ ਗਿਆ ਵਿਦਆਊਟ ਐਨੀ ਕੰਪੀਟੀਸ਼ਨ ਤੇ ਵਿਦ ਅ ਕੰਡੀਸ਼ਨ ਕਿ ਮੇ ਬੀ ਇਟ ਵਿਲ ਬੀ ਐਕਸਟੈਂਡਡ ਫॉर 1 more year ਹੁਣ ਇਹਦੇ ਵਿੱਚ ਨਾ ਜਿਹੜੀ ਗਵਰਨਮੈਂਟ ਜਿਹੜੇ ਆਪਾਂ ਪੈਸੇ ਚਾਰਜ ਕਰਦੇ $90 ਚਾਰਜ ਕਰਦੇ ਹਨ ਫॉर ਰੀਨਿਊਅਲ ਆਫ ਦ ਲਾਇਸੈਂਸ ਵਗੈਰਾ ਹੁਣ ਤੁਸੀਂ ਦੇਖੋ ਇਹਦੇ ਵਿੱਚ ਜਿਹੜੀ ਗਵਰਨਮੈਂਟ ਹੈਗੀ ਹੈ ਉਹ ਐਕਸਪੈਕਟ ਕਰ ਰਹੀ ਹੈ ਇਨ ਦ ਲਾਸਟ ਵਨ ਆਈ ਐਮ ਟਾਕਿੰਗ ਅਬਾਊਟ ਅਪ ਟਿਲ 2023 ਕਿ ਉਹਨਾਂ ਨੂੰ 207 ਮਿਲੀਅਨ ਦਾ ਰੈਵਨਿਊ ਆਏਗਾ ਸਰਕੋ ਕੋਲ 500 ਮਿਲੀਅਨ ਦਾ ਰੈਵਨਿਊ ਆਏਗਾ ਇਹਦੇ ਵਿੱਚੋਂ ਦੇयर ਇਜ਼ ਅ ਹਿਊਜ ਪ੍ਰੋਫਿਟ ਮਾਰਜਿਨ ਬਟ ਉਹਨਾਂ ਨੂੰ ਇੱਕ ਸੈਟ ਸਟੈਂਡਰਡ ਬਣਾ ਕੇ ਦੇ ਦਿੱਤਾ ਜਾਂਦਾ ਕਿ ਵੀ ਯੂ ਹੈਵ ਟੂ ਡੂ ਥੀਸ ਥਿੰਗਸ ਹੁਣ ਉਹ ਆਬਸੋਲੀਟ ਹੋ ਗਈਆਂ ਨੇ 20 ਸਾਲ ਪਹਿਲਾਂ ਜਿਹੜੀ ਕੰਡੀਸ਼ਨ ਸੀ ਉਹ ਅੱਜ ਨਹੀਂ ਹੈਗੀ ਸੋ ਬੇਸਿਕਲੀ ਤੁਹਾਡੇ ਕਹਿਣ ਦਾ ਮਤਲਬ ਹੈ ਇਹ ਨਹੀਂ ਹੈ ਕਿ ਉਹਨਾਂ ਨੂੰ ਕੋਈ ਖਾਸ ਵੀ ਕੋਈ ਰੂਲਸ ਕੋਈ ਬਦਲੇ ਗਏ ਨੇ ਪਰ ਇਹ ਹੈ ਕਿ ਰੂਲਸ ਸਮੇਂ ਮੁਤਾਬਕ ਅਪਡੇਟ ਨਹੀਂ ਕੀਤੇ ਗਏ ਜਿਹੜੇ 20 ਸਾਲ ਪਹਿਲਾਂ ਚੀਜ਼ਾਂ ਰੈਲੇਵੈਂਟ ਸੀ ਅੱਜ ਉਹ ਨਹੀਂ ਰਹੀਆਂ ਅੱਜ ਉਹਨੂੰ ਚੇਂਜ ਕਰਨ ਦੀ ਜ਼ਰੂਰਤ ਸੀ ਤੇ ਜਦੋਂ ਹੁਣ ਕਾਂਟਰੈਕਟ ਰੀਨਿਊ ਹੋਇਆ ਉਹਨਾਂ ਦਾ ਤਾਂ ਜੋ ਜਿਹੜਾ ਰਿਵਿਊ ਹੋਣਾ ਚਾਹੀਦਾ ਸੀ ਜੋ ਚੇਂਜਸ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਕੀਤੀਆਂ ਮਿਨਿਸਟਰੀ ਨੇ ਆਪਣਾ ਰੋਲ ਪੂਰਾ ਨਹੀਂ ਕੀਤਾ ਇਹੀ ਕਹਿ ਸਕਦੇ ਹੋ ਤੁਸੀਂ ਹਾਂ ਦੇਖੋ ਹਰੇਕ ਚੀਜ਼ ਵਿੱਚ ਯੂ ਨੀਡ ਟੂ ਸਟੇ ਅਪਡੇਟਡ ਰਾਈਟ ਆਪਾਂ ਕੋਈ ਵੀ ਚੀਜ਼ ਆਉਂਦੀ ਹੈ ਸਾਡਾ ਸੈੱਲ ਫੋਨ ਹੈ every now and then an update comes update ਕਿਉਂ ਆਉਂਦਾ ਕੁਝ ਐਗਜ਼ਾਮਪਲ ਦੋਗੇ ਕੋਈ ਇੱਕ ਅੱਧੀ ਐਗਜ਼ਾਮਪਲ ਵੀ ਕਿਸ ਤਰ੍ਹਾਂ ਦੀ ਚੇਂਜ ਦੀ ਜ਼ਰੂਰਤ ਸੀ ਕਿਉਂਕਿ ਤੁਸੀਂ ਤੇ ਰੋਜ਼ ਸੜਕ ਤੇ ਰਹਿੰਦੇ ਹੋ ਓਕੇ ਸੋ ਜਿਹੜਾ ਸਿਸਟਮ ਇਹਨਾਂ ਨੇ ਬਣਾ ਕੇ ਦਿੱਤਾ ਸੀਗਾ ਕਿ ਕਿਸ ਬੰਦੇ ਨੂੰ ਕਿਵੇਂ ਟੈਸਟ ਕਰਨਾ ਠੀਕ ਹੈ ਨਾ that itself has not changed has the road conditions changed yes ਉੱਥੇ ਲੇਨਸ ਬਾਈ ਲੇਨਸ ਬਾਈਕ ਲੇਨਸ ਆ ਗਈਆਂ ਮਾਰਕਿੰਗਸ ਆ ਗਈਆਂ ਹੈਜ਼ ਦੈਟ ਚੇਂਜਡ ਐਨੀਥਿੰਗ ਨਹੀਂ ਉਹਨਾਂ ਦਾ ਮਾਰਕਿੰਗ ਸਿਸਟਮ ਤੇ ਸੇਮ ਹੈ ਮਾਰਕਿੰਗ ਸਿਸਟਮ ਇਜ਼ ਸਟਿਲ ਦ ਸੇਮ ਉਹੀ ਪੁਰਾਣਾ ਸਿਸਟਮ ਚੱਲ ਰਿਹਾ ਇਟ ਨੀਡਸ ਟੂ ਬੀ ਅਪਡੇਟਡ ਜਦੋਂ ਤੁਸੀਂ ਦੇਖੋ ਡਰਾਈਵ ਕਰਨਾ ਤੁਸੀਂ ਬਰੈਂਪਟਨ 'ਚ ਹਾਂਜੀ ਤੇ ਰੋਡ ਟੈਸਟ ਜਾ ਕੇ ਆਓ ਤੁਸੀਂ ਨਾਰਥ ਦੇ ਕਿਸੇ ਛੋਟੇ ਜਿਹੇ ਸ਼ਹਿਰ 'ਚ ਦੇ ਆਓ ਹਾਂਜੀ ਉਹ ਦੈਟਸ ਅਨਦਰ ਇਸ਼ੂ ਹੁਣ ਦੇਖੋ ਉਹ ਵੀ ਮਿਨਿਸਟਰ ਨਾਲ ਗੱਲ ਹੋਈ ਸੀਗੀ ਕਿ ਜੀ why don't you do one thing if that's a concern ਕਿਉਂਕਿ ਆਡੀਟਰ ਜਨਰਲ ਦੀ ਰਿਪੋਰਟ ਨੇ ਕਿਹਾ ਹੈਗਾ ਕਿ ਜਿਹੜੇ ਲੋਕੀ ਬਾਹਰ ਜਾਂਦੇ ਨੇ ਸਬਅਰਬਨ ਏਰੀਆਜ਼ ਵਿੱਚ ਰੋਡ ਟੈਸਟ ਦੇ ਕੇ ਆਉਂਦੇ ਨੇ ਉਹਨਾਂ ਦਾ ਐਕਸੀਡੈਂਟ ਰੇਟ ਇਜ਼ ਹਾਇਰ ਠੀਕ ਹੈ ਵਿਦ ਨੰਬਰਸ ਇਟ ਇਜ਼ ਦੇਅਰ ਇਨ ਦ ਆਡੀਟਰ ਜਨਰਲ ਰਿਪੋਰਟ ਐਨੀਬਡੀ ਕੈਨ ਲੁੱਕ ਅਪ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਠੀਕ ਹੈ ਹੁਣ ਕੁਐਸਚਨ ਇਜ਼ when we said ਕਿ why don't you limit it ਕਿ ਵੀ ਬੰਦਾ ਜਿੱਥੇ ਰਹਿੰਦਾ ਹੈ within 50 kilometers or 100 kilometers ਜਾਂ 70 kilometers ਕੁਛ ਰੇਂਜ ਕਰ ਦਿਓ ਕਿ within this area you can sort it out road test ਐਨ ਏਰੀਆ ਵਿੱਚ ਕਰ ਦਿਓ ਬਾਹਰ ਜਾਣ ਦੀ ਲੋੜ ਹੀ ਨਾ ਪਵੇ ਜਾਂ ਉਹਨਾਂ ਨੂੰ ਜਾਣ ਹੀ ਨਾ ਦਿਓ that hasn't happened there the issue is they're saying ਕਿ people would the public would object to it they need to have their freedom and choice where they want they might be living in Brampton ਲੋਕਾਂ ਦੀ ਤਾਂ freedom ਇਹ ਵੀ ਉਹ ਕਹਿੰਦੇ ਸਾਨੂੰ ਟੈਸਟ ਹੀ ਨਾ ਲਿਆ ਕਰੋ ਸਾਨੂੰ ਵੈਸੇ ਡਰਾਈਵ ਕਰਨ ਦੇ ਦਿਓ ਮਤਲਬ ਇੱਕ ਤਾਂ ਬੜੀ ਸਟੂਪਿਡ ਆਰਗੂਮੈਂਟ ਹੈ ਜੀ ਮਿਨਿਸਟਰ ਨੇ ਦਿੱਤੀ ਵੀ ਕਿਸੇ ਨੇ ਹਾਂਜੀ ਨਹੀਂ ਬਟ it's documented it's actually there in the system ਕਿ ਵੀ ਨਹੀਂ we cannot decline it they have to go through the system but they can do the road test anywhere in Ontario so ਉਹਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਰੀਲੁੱਕ ਐਟ ਇਟ ਕਿ ਵੀ if something can be done about it then this whole thing will change but ਇੱਕੋ ਹੀ ਚੀਜ਼ ਨਾਲ ਸੌਰਟ ਆਊਟ ਨਹੀਂ ਹੋਣਾ ਲਾਈਕ ਮੈਂ ਕਿਹਾ ਲੋਕੀ ਬਾਹਰ ਜਾ ਕੇ ਕਰ ਰਹੇ ਨੇ
ਲੈਟਸ ਸੇ ਜੋ ਵਨ ਜੋ ਪਰਸਨ ਮੈਨੂੰ ਜੋ ਸੁਣੀ ਮੈਂ ਤੁਹਾਨੂੰ ਦੱਸਦਾ, ਤੁਸੀਂ ਸ਼ਾਇਦ ਤੁਹਾਨੂੰ ਕਹਿਣ 'ਚ ਝਿਜਕ ਹੋਵੇ ਕਿ ਅਸੀਂ BC ਤੋਂ ਹੋਰ ਥਾਵਾਂ ਤੋਂ ਸਸਕੈਚਵਨ ਤੋਂ ਸੁਣਦੇ ਹਾਂ ਲੋਕ ਕਿ ਉੱਥੇ ਇਹ ਮਸ਼ਹੂਰ ਹੈ ਹੁਣ ਕਿ ਓਨਟਾਰੀਓ 'ਚ ਪੈਸੇ ਦੇ ਕੇ ਲਾਇਸੈਂਸ ਮਿਲ ਜਾਂਦਾ, ਹਾਂਜੀ ਚਾਹੇ ਸਿੰਪਲ ਜਿਹੜਾ ਕਾਰ ਚਲਾਉਣ ਵਾਲਾ ਲਾਇਸੈਂਸ ਹੁੰਦਾ ਅਤੇ ਭਾਵੇਂ ਕਮਰਸ਼ੀਅਲ ਲਾਇਸੈਂਸ ਹੈ, ਉਹਦੇ ਰੇਟ ਵੀ ਦੱਸਦੇ ਨੇ ਲੋਕ। ਹਾਂਜੀ ਇਹ ਅੱਛਾ, ਔਨਲਾਈਨ ਬੜੇ ਐਡਵਰਟੀਜ਼ਮੈਂਟਸ ਹੈਗੇ ਨੇ, ਕਾਫੀ ਤੁਸੀਂ ਵੀ ਐਡਵਰਟੀਜ਼ਮੈਂਟਸ ਇਹੋ ਸੁਣਿਆ ਜਿਹੇ, ਇੱਦਾਂ ਹਾਂਜੀ ਹੁੰਦਾ? ਵੀ ਹੈਵ ਸੀਨ ਪਰ ਇਟ। ਇਹ ਤਾਂ ਉੱਥੋਂ ਹੀ ਹੋ ਰਿਹਾ ਹੋਏਗਾ ਨਾ ਫਿਰ ਅੰਦਰੋਂ, ਇਹ ਤਾਂ ਡਰਾਈਵਿੰਗ ਸਕੂਲਾਂ ਵਾਲੇ ਨਹੀਂ ਕਰ ਰਹੇ, ਇਹ ਤਾਂ ਅੰਦਰੋਂ ਹੀ ਹੁੰਦਾ ਨਾ ਜਿਹੜੀ ਅਥਾਰਟੀ ਲਾਇਸੈਂਸ ਦੇ ਰਹੀ ਹੈ। ਆਈ ਥਿੰਕ ਹਰੇਕ ਸਿਸਟਮ ਵਿੱਚ ਕੋਈ ਨਾ ਕੋਈ ਬੈਡ ਐਪਲ ਕਿਤੇ ਨਾ ਕਿਤੇ ਤਾਂ ਨਿਕਲਦਾ ਹੀ ਹੈ ਨਾ। ਹਾਂਜੀ, ਇੱਕ ਅੱਧਾ ਬੰਦਾ ਹੁੰਦਾ ਹੈ ਜਿਹੜਾ ਕਰਦਾ, ਫਿਰ ਉਹਦੇ ਨਾਲ ਪਾਰਟਨਰਸ਼ਿਪ ਕਰਕੇ ਕੋਈ ਕਰਦਾ ਹੋਣਾ। ਕਿਉਂਕਿ ਹੁਣ ਮੈਨੂੰ ਇੰਨਾ ਟਾਈਮ ਹੋ ਗਿਆ, ਮੈਨੂੰ ਤਾਂ ਅੱਜ ਤੱਕ ਕਿਸੇ ਡਰਾਈਵਰ ਐਗਜ਼ਾਮਨਰ ਨੇ ਨਹੀਂ ਕਿਹਾ ਭਾਈ ਪੈਸੇ ਦਵਾ ਦੇ, ਮੈਨੂੰ ਪੈਸੇ ਦੇ ਦਿਓ ਅਤੇ ਮੇਰਾ ਸਟੂਡੈਂਟ ਪਾਸ ਹੋ ਜਾਏਗਾ, ਅੱਜ ਤੱਕ ਨਹੀਂ ਹੋਇਆ। ਸੋ ਆਈ ਡੋਂਟ ਥਿੰਕ ਇਟ ਇਜ਼ ਸਮਥਿੰਗ ਵਿਚ ਇਜ਼ ਵੈਰੀ ਪ੍ਰੀਵਲੈਂਟ, ਬਟ ਅਸੀਂ ਔਨਲਾਈਨ ਅਸੀਂ ਵੀ ਵੇਖਿਆ ਐਂਡ ਵੀ ਹੈਵ ਰਿਪੋਰਟਡ ਦਿਸ ਐਕਚੁਅਲੀ ਇਸ ਚੀਜ਼ ਨੂੰ ਲੈ ਕੇ ਵਿਦ ਸਿਟੀ ਆਫ ਬਰੈਂਪਟਨ ਦੇ ਨਾਲ ਐਨਫੋਰਸਮੈਂਟ ਵਾਲੇ ਨਾਲ ਅਸੀਂ ਵੀ ਹੈਵ ਟਰਾਈਡ ਟੂ ਵਰਕ ਔਨ ਦੈਟ ਐਂਡ ਪੀਲ ਪੁਲਿਸ ਨੂੰ ਵੀ ਅਸੀਂ ਇਨਵੋਲਵ ਕੀਤਾ ਸੀਗਾ ਇਨ ਅ ਡਿਸਕਸ਼ਨ, ਅਤੇ ਉਹਨਾਂ ਦਾ ਜਿਹੜਾ ਰੋਡ ਸੇਫਟੀ ਡਿਵੀਜ਼ਨ ਹੈ ਦੇ ਆਲਸੋ ਸੈਡ ਦੈਟ ਵੀਲ ਲੁੱਕ ਇਨ ਟੂ ਇਟ। ਸੋ ਇਹ ਚੀਜ਼ਾਂ ਚੱਲ ਰਹੀਆਂ ਨੇ ਇਨ ਡਿਸਕਸ਼ਨ ਟਰਮਸ ਕਿ ਵੀ ਇਹ ਹੋ ਕੀ ਰਿਹਾ, ਐਂਡ these have been forwarded, ਇਹ ਵੀ ਜਿਹੜੇ ਔਨਲਾਈਨ ਹੈਗੇ ਨੇ, ਵੀ shared it with the minister also। ਅੱਛਾ, ਕੀ ਕਹਿੰਦੇ ਮਿਨਿਸਟਰ ਤੁਹਾਨੂੰ? ਅੱਛਾ ਇਹ ਵੀ ਹੋ ਰਿਹਾ, this is happening। ਅੱਛਾ, ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਗੱਲ ਦਾ। he obviously was not aware of ਕਿ ਵੀ ਇੰਨੀਆਂ ਚੀਜ਼ਾਂ ਹੋ ਰਹੀਆਂ ਮੌਜ ਹੈ ਨੇ। ਫਿਰ ਤਾਂ ਮਿਨਿਸਟਰ ਬਣਨ ਦੀ, ਕੋਈ ਵੀ ਬੰਦਾ ਮਿਨਿਸਟਰ ਬਣ ਸਕਦਾ ਜਿਹਨੂੰ ਆ ਵੀ ਨਾ ਪਤਾ ਹੋਏ। ਦੇਖੋ ਜੀ ਸਾਡੀ ਗਲਤੀ ਹੈ, ਐਟ ਸਮ ਪੁਆਇੰਟ ਅਸੀਂ ਜਿਹੜੇ ਬੰਦੇ ਨੂੰ ਦੇਖਦੇ ਹਾਂ ਜਿਹੜਾ ਸਾਡੇ ਵਰਗਾ ਲੱਗਦਾ ਹੈ, ਸਾਡੇ ਰਿਲੀਜੀਅਸ ਐਫਿਨਿਟੀ ਵਾਲਾ ਹੁੰਦਾ ਹੈ, ਅਸੀਂ ਭੱਜ ਕੇ ਜਾ ਕੇ ਉਹਨਾਂ ਨੂੰ ਵੋਟ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਈ ਥਿੰਕ ਵੀ ਨੀਡ ਟੂ ਸਟਾਪ ਦੈਟ। ਆਈ ਥਿੰਕ ਗਾਂਧੀ ਜੀ ਨੇ ਕਿਹਾ ਸੀਗਾ ਇਫ ਯੂ ਵਾਂਟ ਟੂ ਸੀ ਅ ਚੇਂਜ ਯੂ ਬੀ ਦ ਚੇਂਜ। ਸੋ ਸਾਨੂੰ ਪਹਿਲਾਂ ਆਪ ਨੂੰ ਬਦਲਣਾ ਪੈਣਾ ਹੈ, ਉਸ ਤੋਂ ਬਾਅਦ ਜਾ ਕੇ ਅਸੀਂ ਕੋਈ ਚੇਂਜ ਦੇਖ ਸਕਾਂਗੇ। ਆਈ ਥਿੰਕ ਪਬਲਿਕ ਨੂੰ ਚੇਂਜ ਹੋਣਾ ਪੈਣਾ। ਇਹਨਾਂ ਜਿਹੜੇ ਸਿਲੈਕਟਡ ਮਿਨਿਸਟਰ ਨੇ ਜਾਂ MPP ਨੇ, ਇਹਨਾਂ ਨਾਲ ਫੋਟੋਆਂ ਖਿਚਾਉਣੀਆਂ ਬੰਦ ਕਰੋ, ਇਹਨਾਂ ਨੂੰ ਭੋਗ 'ਤੇ ਸੱਦਣਾ ਬੰਦ ਕਰੋ, ਇਹਨਾਂ ਨੂੰ ਪਾਠ 'ਤੇ ਸੱਦਣਾ ਬੰਦ ਕਰੋ, ਇਹਨਾਂ ਨੂੰ ਆਪਣੇ ਐਨੂਅਲ ਗਾਲਾ ਡਿਨਰਸ 'ਤੇ ਸੱਦਣਾ ਬੰਦ ਕਰੋ, ਇਹਨਾਂ ਕੋਲੋਂ ਕੰਮ ਮੰਗੋ। ਮੈਂ ਤਾਂ ਸਾਫ਼ ਕਹਿੰਦਾ, ਜੇ ਤੁਹਾਡੇ ਦਰਵਾਜ਼ੇ 'ਤੇ ਕੋਈ ਜਿਹੜਾ ਵੀ ਬੰਦਾ ਇਲੈਕਸ਼ਨ 'ਤੇ ਖੜ੍ਹਾ ਹੁੰਦਾ ਨਾ, ਜੇ ਉਹ ਤੁਹਾਡੇ ਦਰਵਾਜ਼ੇ 'ਤੇ ਆ ਕੇ ਨੌਕ ਨਹੀਂ ਕਰਦਾ, ਉਹਨੂੰ ਨਾ ਦਿਓ। ਆਈ ਹੋਪ ਦੈਟ ਦੇਰ ਇਜ਼ ਸਮ ਪ੍ਰੋਵੀਜ਼ਨ ਔਨ ਦ। ਤੁਸੀਂ ਕਿੰਨੀ ਵਾਰ ਮਿਲੇ ਤੁਸੀਂ ਆਪਣੀ ਐਸੋਸੀਏਸ਼ਨ ਦੇ ਤੌਰ ਦੇ ਉੱਤੇ ਜਾਂ ਕਮਿਊਨਿਟੀ ਐਡਵੋਕੇਟ ਦੇ ਤੌਰ ਦੇ ਉੱਤੇ ਕਿਹਨਾਂ ਨੂੰ ਮਿਲੇ ਤੁਸੀਂ ਜਾ ਕੇ? ਅਸੀਂ ਮਿਨਿਸਟਰ ਨੂੰ ਮਿਲੇ, ਪ੍ਰਮਜੀਤ ਸਰਕਾਰੀਆ ਨੂੰ। ਇਸ ਤੋਂ ਪਹਿਲਾਂ ਵਾਲੇ ਮਿਨਿਸਟਰ ਨੂੰ ਵੀ ਮਿਲੇ ਹੋਣਗੇ ਤੁਸੀਂ? ਨਹੀਂ ਉਹਨਾਂ ਨੂੰ ਨਹੀਂ ਮਿਲੇ। ਅੱਛਾ, ਇਨ ਦਿਸ ਆਈ ਕੈਨ ਟੈਲ ਯੂ, ਇਹ ਅੱਜ ਦੀ ਨਹੀਂ ਚੱਲ ਰਹੀ ਹੈ ਸਾਰੀਆਂ ਗੱਲਾਂ। ਇਸ ਤੋਂ ਪਹਿਲਾਂ ਬਥੇਰੇ ਆਰਗੇਨਾਈਜੇਸ਼ਨਸ ਐਂਡ ਐਸੋਸੀਏਸ਼ਨਸ ਐਂਡ ਗਰੁੱਪ ਹੈਵ ਅਪਰੋਚਡ ਡਿਫਰੈਂਟ ਮਿਨਿਸਟਰਸ ਓਵਰ ਦਾ ਟਾਈਮ। 15-20 ਸਾਲ ਤੋਂ ਲੱਗੇ ਹੋਏ ਆ, ਕੋਈ ਫਰਕ ਨਹੀਂ ਪਿਆ, ਕਿਸੇ ਨੇ ਸੁਣੀ ਨਹੀਂ ਹੈ, ਕਿਸੇ ਵੀ ਇੰਸਟਰਕਟਰ ਦੀ ਗੱਲ ਨਹੀਂ ਸੁਣੀ ਹੈ। ਈਵਨ ਇਫ ਦੇ ਹੈਵ ਗੋਨ ਐਸ ਪਬਲਿਕ ਕਿ ਵੀ ਆ ਚੇਂਜ ਕਰ ਦਿਓ, ਕੋਈ ਚੇਂਜ ਨਹੀਂ ਹੋਇਆ। ਲਾਸਟ ਚੇਂਜ ਹਾਈਵੇ ਟ੍ਰੈਫਿਕ ਐਕਟ ਵਿੱਚ ਆਈ ਥਿੰਕ ਇਜ਼ ਅਬਾਊਟ 20-30 years old, ਮਤਲਬ ਜਿਹੜਾ ਵਿਚ ਕੰਸਰਨਸ ਦ ਡਰਾਈਵਿੰਗ ਸਕੂਲ ਇੰਡਸਟਰੀ। ਬਾਕੀ ਤਾਂ ਛੋਟੇ ਮੋਟੇ ਚੇਂਜਸ, ਕਾਸਮੈਟਿਕ ਚੇਂਜਸ ਤੇ ਆਉਂਦੇ ਰਹਿੰਦੇ ਨੇ। ਹੁਣ ਰੀਸੈਂਟਲੀ ਕੱਲ੍ਹ ਪਰਸੋਂ ਇੱਕ ਨਵਾਂ ਅਨਾਊਂਸਮੈਂਟ ਆਇਆ ਸੀਗਾ ਮਿਨਿਸਟਰ ਸਾਹਿਬ ਦਾ ਕਿ ਵੀ ਅਸੀਂ ਕੋਈ ਵੀ ਸਿਟੀ ਬਾਈਕ ਲੇਨਸ ਲਾਉਣ ਤੋਂ ਪਹਿਲਾਂ ਪ੍ਰੋਵਿੰਸ ਤੋਂ ਪਰਮਿਸ਼ਨ ਲਏਗੀ ਐਂਡ ਦਿਲ ਹੈਵ ਟੂ ਪ੍ਰੂਵ ਕਿ ਇਹਦਾ ਕਰਕੇ ਕੋਈ ਟ੍ਰੈਫਿਕ ਜਿਹੜਾ ਹੈਗਾ ਵਧੇਗਾ ਨਹੀਂ ਜਾਂ ਲੌਕ ਇਨ ਨਹੀਂ ਹੋਏਗਾ। ਮਾਈ ਕੁਐਸਚਨ ਇਜ਼ ਵੈਰੀ ਸਿੰਪਲ ਕਿ ਵੀ ਜਿਹੜੇ ਹੋ ਗਏ, ਜਿਹਦਾ ਕਰਕੇ ਇਸ ਵੇਲੇ ਗ੍ਰਿਡ ਲੌਕ ਹੋ ਰਿਹਾ, ਉਹਦਾ ਤਾਂ ਕੁਛ ਨਹੀਂ ਹੋਏਗਾ। ਇਟਸ ਓਨਲੀ ਲਿਪ ਸਰਵਿਸ। ਲੋਕਾਂ ਨੂੰ ਖੁਸ਼ ਕਰਨ ਲਈ ਥੋੜ੍ਹੀ ਜਿਹੀ ਗੱਲ ਇੱਕ ਕਹਿਤੀ, ਅਨਾਊਂਸਮੈਂਟ ਕਰਤਾ, ਲੋਕ ਖੁਸ਼ ਹੋ ਜਾਣਗੇ ਜੀ ਕੁਛ ਨਾ ਕੁਛ ਕੰਮ ਹੋ ਰਿਹਾ। ਬਟ ਆਈ ਡੋਂਟ ਥਿੰਕ ਇਟਸ ਐਡਰੈਸਿੰਗ ਐਨੀ ਆਫ ਦ ਇਸ਼ੂਜ਼। ਸੇਫਟੀ ਇਸ਼ੂ ਨੂੰ ਤਾਂ ਐਡਰੈਸ ਹੀ ਨਹੀਂ ਕਰ ਰਹੇ ਨਾ। ਇਸ ਤੋਂ ਪਹਿਲਾਂ ਵਾਲਾ ਅੱਛਾ, ਤੁਸੀਂ ਦੱਸੋ, ਤੁਸੀਂ ਕਿਉਂਕਿ ਡਰਾਈਵਿੰਗ ਸਕੂਲਸ ਵਾਲੇ ਹੋ, ਇਹ ਬੜੀ ਦੇਰ ਦਾ ਇਸ਼ੂ ਉੱਠ ਰਿਹਾ ਕਿ ਜਿਹੜੇ ਕਈ ਲੋਕ, ਜਿਹੜੇ ਸਾਡੀ ਕਮਿਊਨਿਟੀ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਬਹੁਤ ਸਾਰੇ ਡਰਾਈਵਰਸ ਨੇ ਜਿਹੜੇ ਸੜਕ 'ਤੇ ਨੇ ਇਸ ਵੇਲੇ, ਜਿਨ੍ਹਾਂ ਨੂੰ ਕੁਛ ਨਹੀਂ ਆਈਡੀਆ ਕੈਨੇਡੀਅਨ ਡਰਾਈਵਿੰਗ ਕਲਚਰ ਦਾ। ਉਹਦੇ 'ਚ ਇੱਕ ਐਗਜ਼ਾਮਪਲ ਦਿੱਤੀ ਜਾਂਦੀ ਹੈ ਵੀ ਜਿਹੜਾ ਵਿਜ਼ਟਰ ਆਇਆ ਇੱਥੇ ਕੈਨੇਡਾ 'ਚ, ਉਹ ਕਮਰਸ਼ੀਅਲ ਲਾਇਸੈਂਸ ਲੈ ਲੈਂਦਾ। ਹਾਂਜੀ, ਇਹਦੇ ਬਾਰੇ ਮੈਂ ਖੁਦ ਇਸ ਗੱਲ ਦੀ ਗਵਾਹੀ ਹਾਂ ਕਿ ਮੈਂ ਸ਼ਾਇਦ 2 ਸਾਲ ਹੋ ਗਏ ਹੋਣੇ ਆ, ਇਹ ਗੱਲ ਕੀਤੀ ਜਿਹੜੇ ਮਿਨਿਸਟਰਸ ਨੇ ਉਹਨਾਂ ਨਾਲ, ਔਰ ਉਹਨਾਂ ਨੇ ਇਹ ਕਿਹਾ ਇੱਥੇ ਆ ਕੇ ਸਟੂਡੀਓ 'ਚ ਤੁਹਾਡੇ ਜਿੱਥੇ ਤੁਸੀਂ ਬੈਠੇ ਹੋ ਕਿ ਜੀ ਇਹ ਤਾਂ ਸਿਸਟਮ ਹੁਣ ਬੰਦ ਹੋ ਗਿਆ, ਅਸੀਂ ਬੰਦ ਕਰਤਾ।
ਨਹੀਂ, ਇਹ ਸਿਸਟਮ ਹਾਲੇ ਵੀ ਚੱਲ ਰਿਹਾ। ਪਿੱਛੇ ਜੇ ਵੀ ਉਹਨਾਂ ਨੇ ਕਿਹਾ ਸੀਗਾ ਕਿ ਵੀ ਆਰ ਲੁਕਿੰਗ ਐਟ ਇਟ, ਕਿ ਇਹ ਵਿਜ਼ਿਟਰ ਜਿਹੜੇ ਵੀਜ਼ਾ 'ਤੇ ਆਉਂਦੇ ਨੇ ਇਹਨਾਂ ਨੂੰ ਕਮਰਸ਼ੀਅਲ ਇੰਸ਼ੋਰੈਂਸ ਨਹੀਂ, ਕਮਰਸ਼ੀਅਲ ਲਾਇਸੈਂਸ ਨਹੀਂ ਮਿਲਣਾ ਚਾਹੀਦਾ, ਰਾਈਟ। ਹੀ ਅਨਾਊਂਸਡ ਇਟ ਰੀਸੈਂਟਲੀ, ਬਟ ਹਾਲੇ ਤੱਕ ਤੇ ਕੋਈ ਇਹੋ ਜਿਹੀ ਅੱਛਾ, ਚੀਜ਼ ਆਈ ਮੈਂ ਨਹੀਂ ਹੈ। ਤੁਸੀਂ ਕਿਉਂਕਿ ਡੀਲ ਕਰਦੇ ਹੋ, ਸਰਕਾਰਾਂ ਨੂੰ ਮਿਲਦੇ ਹੋ ਸਿਸਟਮ 'ਚੋਂ, ਮੈਂ ਦੂਸਰੇ ਐਂਗਲ ਤੋਂ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਮੇ ਵੀ ਸਾਨੂੰ ਪੂਰੀ ਨੌਲੇਜ ਨਾ ਹੋਵੇ, ਹਾਂਜੀ, ਸਾਨੂੰ ਸਿਸਟਮ ਦੀ ਸਮਝ ਨਾ ਹੋਏ, ਇਹਦੇ 'ਚ ਇਹ ਇੰਨੀ ਕੁ ਚੇਂਜ ਕਰਨ 'ਚ ਪ੍ਰੋਬਲਮ ਕੀ ਹੈ? ਕੋਈ ਇਹਦੇ 'ਚ ਬਹੁਤ ਲੰਬਾ ਚੌੜਾ ਕੰਮ ਹੈ ਕੀ? ਹਾਂਜੀ, ਨਹੀਂ, ਕਿਉਂਕਿ ਅਸੀਂ MTO ਦੇ ਆਫੀਸ਼ੀਅਲਸ ਨਾਲ ਵੀ, ਕਿਉਂਕਿ ਮਿਨਿਸਟਰ ਨੇ ਵਾਟ ਹੀ ਡਿਡ ਵਾਸ ਹੀ ਗਾਟ ਅਸ ਐਨ ਅਪਾਇੰਟਮੈਂਟ ਵਿਦ ਦ ਪੀਪਲ ਹੂ ਆਰ ਐਕਚੁਅਲੀ ਲੁਕਿੰਗ ਐਟ ਥੀਸ ਥਿੰਗਸ। ਉਹਨਾਂ ਨਾਲ ਜਦੋਂ ਬੈਠ ਕੇ ਗੱਲ ਕੀਤੀ ਫਿਰ ਪਤਾ ਲੱਗਿਆ ਕਿ ਇਹ ਪ੍ਰੋਸੈਸ ਬੜਾ ਲੰਮਾ ਹੈ। ਹੁਣ ਮੰਨ ਲਓ ਕੋਈ ਵੀ ਚੀਜ਼ ਇਹਨਾਂ ਨੇ ਚੇਂਜ ਕਰਨੀ ਹੈ, ਦੇ ਹੈਵ ਟੂ ਪੁੱਟ ਇਟ ਆਊਟ। ਉਸ ਤੋਂ ਬਾਅਦ ਰੀਡਿੰਗ ਹੋਏਗੀ ਉੱਥੇ, ਉਸ ਤੋਂ ਬਾਅਦ ਪਬਲਿਕ ਓਪੀਨੀਅਨ ਲਿਆ ਜਾਏਗਾ ਫॉर ਐਨੀਥਿੰਗ ਐਂਡ ਐਵਰੀਥਿੰਗ। ਇਹ ਹੁੰਦਾ ਪ੍ਰੋਸੈਸ ਇਜ਼ ਦੇਅਰ ਵਿਦ ਇਨ ਆਰ ਸਿਸਟਮ। ਜੇ ਅੱਜ ਕੋਈ ਗੱਲ ਨੂੰ ਕਹਿੰਦੇ ਨੇ ਨਾ ਕਿ ਆਈ ਵਾਂਟ ਟੂ ਮੇਕ ਅ ਚੇਂਜ, 1 ਸਾਲ ਤੇ ਉੱਦਾਂ ਹੀ ਨਿਕਲ ਜਾਣਾ। ਉਸ ਤੋਂ ਬਾਅਦ ਵੀ ਗਾਰੰਟੀ ਨਹੀਂ ਹੈ ਕਿ ਹੋਏਗਾ ਜਾਂ ਨਹੀਂ ਹੋਏਗਾ। ਉਸ ਤੋਂ ਪਹਿਲਾਂ ਇਹ ਦੇਖੋ ਕਿ ਉਹਨਾਂ ਦਾ ਇੰਟੈਂਸ਼ਨ ਹੈ ਕਿ ਨਹੀਂ ਹੈਗਾ। ਹੁਣ ਲਾਈਕ ਆਈ ਵਾਸ ਟੈਲਿੰਗ ਯੂ ਕਿ ਪਿੱਛੇ ਜੇ ਇੱਕ ਅਨਾਊਂਸਮੈਂਟ ਆਇਆ ਸੀਗਾ ਐਂਡ ਦੇ ਇਨਕਰੀਜ਼ਡ ਸਮ ਪਨਿਸ਼ਮੈਂਟਸ ਔਰ ਫਾਈਨਸ ਫॉर ਪੀਪਲ ਹੂ ਵਰ ਕਾਟ ਡਰੰਕ ਡਰਾਈਵਿੰਗ। ਆਲ ਗੁੱਡ, ਠੀਕ ਹੈ, ਤੁਸੀਂ ਸਖਤੀ ਕੀਤੀ ਹੈ, ਬਟ ਹਾਊ ਕੈਨ ਯੂ ਸਟਾਪ ਦੋਜ਼ ਪੀਪਲ ਫਰੋਮ ਡਰਾਈਵਿੰਗ ਵਿਦਾਊਟ ਲਾਇਸੈਂਸ ਆਫਟਰ ਦੈਟ? ਉਹ ਚਲਾ ਰਹੇ ਨੇ ਇੱਦਾਂ ਦੀਆਂ ਉਹ ਅਨਾਊਂਸਮੈਂਟ ਬਿਨਾਂ ਲਾਇਸੈਂਸ ਤੋਂ, ਬਿਨਾਂ ਇੰਸ਼ੋਰੈਂਸ ਤੋਂ, ਉਹ ਤੇ ਹੋਰ ਵੱਡਾ ਰਿਸਕ ਬਣ ਗਏ ਨੇ। So there's no way to stop that. It's good you've increased the fine. Some of them can't pay the fine and they will just disappear from the system. ਪੰਡਾਲ ਸਾਹਿਬ, ਹੁਣ ਗੱਲ ਮੁੱਕਦੀ ਇਹ ਹੈ, ਆਪਣੇ ਕੋਲ ਟਾਈਮ ਥੋੜ੍ਹਾ ਜਿਹਾ ਰਹਿ ਗਿਆ। ਗੱਲ ਤਾਂ ਇਹ ਲੰਬੀ ਹੈ, ਮੇ ਵੀ ਸਾਨੂੰ ਫਿਰ ਦੁਬਾਰਾ ਕਰਨੀ ਪਏਗੀ ਗੱਲ। ਥੋੜ੍ਹੇ ਸ਼ਬਦਾਂ 'ਚ ਇਸ ਚੀਜ਼ ਦਾ ਹੁਣ ਹੱਲ ਕੀ ਹੈ? ਤੁਸੀਂ ਮਿਨਿਸਟਰਾਂ ਨੂੰ ਜਾ ਕੇ ਮਿਲ ਤੇ ਚੁੱਕੇ ਹੋ। ਹਾਂਜੀ, ਅਤੇ ਹੁਣ ਔਨ ਏਅਰ 4 ਸ਼ਬਦਾਂ 'ਚ ਥੋੜ੍ਹੇ ਦੱਸ ਦਿਓ ਕਿ ਜੇ ਚੀਜ਼ਾਂ ਨੇ ਮੂਵ ਕਰਨਾ ਤੇ ਕਿੱਥੋਂ ਮੂਵ ਕਰਨਗੀਆਂ? ਮਿਨਿਸਟਰੀ ਤੋਂ ਜਾਂ ਕੁਛ ਹੋਰ ਵੱਡੇ ਲੈਵਲ 'ਤੇ ਕੁਛ ਕਰਨਾ ਪੈਣਾ? ਮਿਨਿਸਟਰੀ ਤੋਂ ਹੀ ਮੂਵ ਕਰਨੀਆਂ ਪੈਣੀਆਂ ਨੇ, ਕਿਉਂਕਿ ਦੇ ਆਰ ਦ ਵਨਸ ਹੂ ਕਾਈਂਡ ਆਫ ਪੁੱਟ ਐਵਰੀਥਿੰਗ ਆਊਟ, ਰਾਈਟ। ਅਤੇ ਸ਼ੁਰੂ ਉੱਥੇ ਹੀ ਹੋਣਾ, ਉਹਨਾਂ ਦੇ ਆਰਡਰ ਨਾਲ MTO ਚੇਂਜਸ ਕਰੇਗੀ, ਉਹਨਾਂ ਚੇਂਜਸ ਨਾਲ ਹੀ ਹੋਏਗਾ। ਪਹਿਲੀ ਚੀਜ਼ ਤੇ ਦੇ ਸ਼ੁੱਡ ਜਸਟ ਲੁੱਕ ਐਟ ਕਲੋਜ਼ਿੰਗ ਦ ਲੂਪ ਹੋਲਸ। ਓਨਟਾਰੀਓ ਆ ਕੇ ਬੰਦਾ, ਮੈਨੂੰ ਇਹ ਦੱਸੋ ਕਿ ਜਿਹੜਾ ਵਿਜ਼ਿਟਰ ਬੰਦਾ ਹੈਗਾ ਉਹਨੂੰ ਡਰਾਈਵਿੰਗ ਲਾਇਸੈਂਸ ਦੀ ਕੀ ਲੋੜ ਹੈ? ਜੇ ਉਹਨੇ 2 ਮਹੀਨੇ ਰਹਿਣਾ ਹੈ, ਉਹਨੂੰ ਡਰਾਈਵਿੰਗ ਲਾਇਸੈਂਸ ਦੀ ਲੋੜ ਕੀ? ਉਹਨੂੰ ਕਮਰਸ਼ੀਅਲ ਲਾਇਸੈਂਸ ਦੇਖੋ, ਮੇਰੇ ਖਿਆਲ ਸਰਕਾਰ ਕੋਲ ਇੱਦਾਂ ਦੀ ਤਾਂ ਗੁੰਜਾਇਸ਼ ਹੋਏਗੀ ਕਿ ਇੱਕ ਟੈਂਪਰੇਰੀ ਪੌਜ਼ ਤਾਂ ਕਿਸੇ ਵੇਲੇ ਵੀ ਅਨਾਊਂਸ ਕਰ ਸਕਦੀ ਹੈ। ਦੇ ਮਸਟ ਬੀ ਹੈਵਿੰਗ। ਉਹਦੇ ਲਈ ਤਾਂ ਨਹੀਂ ਹੈ ਕਿ ਤੁਹਾਨੂੰ ਪੂਰੇ ਪ੍ਰੋਸੈਸ 'ਚੋਂ ਲੰਘਣਾ, ਉਹ ਤੁਸੀਂ ਹੌਲੀ ਹੌਲੀ ਕਰ ਲਓ। ਦੇ ਮਾਈਟ ਹੈਵ ਸਮ ਪ੍ਰੋਸੈਸ। ਮੈਨੂੰ ਅੰਦਰ ਦੀ ਆਈਡੀਆ ਨਹੀਂ ਹੈ ਕਿ ਸਾਰਾ ਪ੍ਰੋਸੈਸ ਅੰਦਰ ਕਿਵੇਂ ਕੰਮ ਕਰਦਾ, ਬਟ ਦੇ ਮਾਈਟ ਹੈਵ ਅ ਪ੍ਰੋਸੈਸ ਵੇਅਰ ਦੇ ਕੈਨ ਪੁੱਟ। ਇੱਕ ਦੂਜੇ ਪਾਸੇ ਵੀ ਦੇਖੋ, ਵੈਨ ਦੇ ਰੀਅਲੀ ਵਾਂਟ ਟੂ ਡੂ ਸਮਥਿੰਗ ਦੇ ਡੂ ਇਟ। ਉਦੋਂ ਤਾਂ ਫਟਾਫਟ ਹੋ ਜਾਂਦਾ। ਸੋ ਆਈ ਥਿੰਕ ਦੇ ਨੀਡ ਟੂ ਕਲੋਜ਼ ਦ ਲੂਪ ਹੋਲਸ। ਵਿਜ਼ਿਟਰ ਵੀਜ਼ੇ 'ਤੇ ਜਿਹੜੇ ਲਾਇਸੈਂਸ ਨੇ ਉਹਨਾਂ ਨੂੰ, ਕਮਰਸ਼ੀਅਲ ਲਾਇਸੈਂਸ ਨੇ ਉਹਨਾਂ ਨੂੰ ਬੰਦ ਕਰੋ। ਇੱਥੇ ਤੱਕ ਕਿ ਕਈ ਲੋਕਾਂ ਨੇ ਵਿਜ਼ਿਟਰ ਵੀਜ਼ੇ 'ਤੇ ਆ ਕੇ ਲਾਇਸੈਂਸ ਲੈ ਕੇ, G ਲਾਇਸੈਂਸ ਲੈ ਕੇ, ਡਰਾਈਵਿੰਗ ਇੰਸਟਰਕਟਰ ਦਾ ਵੀ ਲਾਇਸੈਂਸ ਲੈ ਲਿਆ। ਦੇਖੋ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਜਿਹੜਾ ਬੰਦਾ ਓਨਟਾਰੀਓ 'ਚ ਜੰਮਿਆ ਪਲਿਆ, ਇੱਥੇ ਵੱਡਾ ਹੋਇਆ, ਇੱਥੋਂ ਦੇ ਸਕੂਲਾਂ 'ਚ ਪੜ੍ਹਿਆ, ਉਹਦੇ ਲਈ ਡਰਾਈਵਿੰਗ ਲਾਇਸੈਂਸ ਲੈਣਾ ਔਖਾ ਹੈ। ਬਿਲਕੁਲ। ਜਿਹੜਾ ਕਿਸੇ ਦੂਸਰੇ ਕੰਟਰੀ 'ਚੋਂ ਆਇਆ ਉਹਦੇ ਲਈ ਆਸਾਨ ਹੈ। ਉਹ ਚਾਹੇ ਜਿਹੋ ਜਿਹੇ ਵੀ ਡਾਕੂਮੈਂਟਸ ਦੇਵੇ, ਆਈ ਥਿੰਕ ਦੇ ਟਰਾਈ ਟੂ ਵੈਰੀਫਾਈ, ਬਟ ਕਾਫੀ ਕੁਛ ਜਿਵੇਂ ਸੁਣਨ ਵਿੱਚ ਆਇਆ ਕਿ ਲੋਕੀ ਫੇਕ ਵੀ ਬਣਾਉਂਦੇ ਨੇ, ਉਹ ਚੀਜ਼ਾਂ ਐਡ ਹੁੰਦੀਆਂ ਨੇ, ਐਕਸਪੀਰੀਅੰਸਿਸ ਐਡ ਹੁੰਦੇ ਨੇ। ਸੋ ਉਹ ਚੀਜ਼ਾਂ ਹੋ ਰਹੀਆਂ ਨੇ। ਸੋ ਕਲੀਅਰ ਹੈ ਵੀ ਪ੍ਰੋਬਲਮ ਕਿੱਥੇ ਹੈ? ਇਹ ਤੇ ਹੁਣ ਬੜੀ ਕਲੀਅਰ ਹੈ। ਉਹਨੂੰ ਬੰਦ ਹੀ ਕਰ ਦਿਓ, ਕਹਿ ਦਿਓ ਵੀ ਐਕਸਪੀਰੀਅੰਸ ਪੈਣਾ ਹੀ ਨਹੀਂ। 6 ਮਹੀਨੇ ਤੁਸੀਂ ਯੂ ਨੀਡ ਟੂ ਡੂ ਵਿਜ਼ਿਟਰ ਵੀਜ਼ੇ 'ਤੇ ਜੋ ਤੁਹਾਨੂੰ ਲਾਇਸੈਂਸ ਚਾਹੀਦਾ, ਓਕੇ, ਯੂ ਵਿਲ ਗੈਟ ਇਟ ਆਫਟਰ 6 ਮੰਥਸ। ਠੀਕ ਹੈ ਨਾ? 6 ਮਹੀਨੇ ਤੁਸੀਂ ਇੱਥੇ ਰਹੋ, ਦੇਖੋ, ਟ੍ਰੇਨਿੰਗ ਲਓ, ਮੈਂਡੇਟਰੀ ਟ੍ਰੇਨਿੰਗ ਕਰ ਦਿਓ ਹਰੇਕ ਬੰਦੇ ਵਾਸਤੇ। ਐਟਲੀਸਟ ਜਿਹੜੇ ਇੱਥੋਂ ਦੇ ਜੰਪਲ ਬੱਚੇ ਨੇ, ਦੇ ਵਿਲ ਬੀ ਐਟ ਪਾਰ ਵਿਦ ਦੈਮ। ਕੋਈ ਥਿਓਰੀਟੀਕਲ ਲਰਨਿੰਗ ਹੋਏਗੀ, ਕੋਈ ਪ੍ਰੈਕਟੀਕਲ ਲਰਨਿੰਗ ਹੋਏਗੀ। ਜਿਹੜੇ ਬੱਚੇ ਇੱਥੇ ਸਿੱਖਦੇ ਨੇ, ਜਿਹੜੇ ਬੱਚੇ ਇੱਥੇ ਵੱਡੇ ਹੋਏ ਨੇ, ਪੇਰੈਂਟਸ ਉਹਨਾਂ ਨੂੰ ਐਕਚੁਅਲੀ ਭੇਜਦੇ ਨੇ ਕਿ ਵੀ ਜਾਓ ਸਿੱਖੋ। ਉਹ ਕਹਿੰਦੇ 10 ਲੈਸਨ ਇਜ਼ ਨਾਟ ਇਨਫ। ਮੇਰੇ ਬੱਚੇ ਨੂੰ ਤਦ ਤੱਕ ਸਿਖਾਓ ਜਦ ਤੱਕ ਮੇਰਾ ਬੱਚਾ ਸੇਫ ਨਹੀਂ ਹੋ ਜਾਂਦਾ, ਬਿਕੋਜ਼ ਵੈਨ ਹੀ ਇਜ਼ ਔਨ ਦ ਰੋਡ ਆਈ ਡੋਂਟ ਵਾਂਟ ਹਿਮ ਟੂ ਬੀ ਅ ਰਿਸਕ ਫॉर ਹਿਮਸੈਲਫ ਔਰ ਅਦਰਸ। ਬਿਲਕੁਲ। ਸੋ ਉਹ ਚੀਜ਼ ਇਹਨਾਂ ਨੂੰ ਦੇ ਵਿਲ ਹੈਵ ਟੂ ਟੇਕ ਦੈਟ। ਸੋ ਸਾਰੀ ਗੱਲ ਇੱਥੇ ਅਸੀਂ ਕਹਿ ਸਕਦੇ ਹਾਂ ਬੜਾ ਕੌਨਫੀਡੈਂਸ ਨਾਲ ਕਿ ਅਲਟੀਮੇਟਲੀ ਇਹ ਸਾਰੀ ਚੀਜ਼ ਦੀ ਰਿਸਪੋਂਸੀਬਿਲਿਟੀ ਗਵਰਨਮੈਂਟ ਕੋਲ ਹੈ, ਮਿਨਿਸਟਰੀ ਕੋਲ ਹੈ। ਜੇ ਚਾਹੇ ਉਹ ਤੇ 2 ਮਹੀਨੇ 'ਚ ਬਦਲ ਸਕਦੀ ਸਿਸਟਮ, ਅਤੇ ਜੇ ਨਾ ਚਾਹੇ ਤਾਂ ਭਾਵੇਂ 2 ਇਲੈਕਸ਼ਨਾਂ ਦਾ ਹੋਰ ਵਾਅਦਾ ਕਰੀ ਜਾਏ।
ਹਾਂਜੀ, ਉਹ ਤੇ ਕਰਨਗੇ ਹੀ। ਵੀ ਵਿਲ ਸਟਿਲ ਟਰਾਈ। ਅਸੀਂ ਫਿਰ ਵੀ ਹਲੇ ਹਰ ਹਫ਼ਤੇ ਲਾਈਕ 7-8 ਵਾਰੀ ਤੇ ਅਸੀਂ ਲਿਖ ਚੁੱਕੇ ਹਾਂ ਮਿਨਿਸਟਰ ਨੂੰ ਟੂ ਮੀਟ ਵਿਦ ਅਸ ਅਗੇਨ। ਹੁਣ ਅਸੀਂ ਐਵਰੀ ਵੀਕ ਵੀ ਆਰ ਗੋਇੰਗ ਟੂ ਅਪਰੋਚ ਹਿਜ਼ ਆਫਿਸ ਬਿਕਾਜ਼ ਫਰਾਈਡੇ ਹੀ ਇਜ਼ ਸਪੋਜ਼ ਟੂ ਬੀ ਇਨ ਦ ਕੌਂਸਟੀਟੂਐਂਸੀ ਟੂ ਮੀਟ ਦ ਕੌਂਸਟੀਟੂਐਂਟਸ। ਤੇ ਅਸੀਂ ਆਫਿਸ ਜਾਵਾਂਗੇ ਨੈਕਸਟ ਕਪਲ ਆਫ ਵੀਕਸ। ਐਵਰੀ ਫਰਾਈਡੇ ਵਿਲ ਗੋ ਟੂ ਹਿਜ਼ ਆਫਿਸ ਟੂ ਸੀ ਹਿਮ ਬਿਕਾਜ਼ ਹੀ ਇਜ਼ ਨਾਟ ਗਿਵਿੰਗ ਐਨ ਅਪਾਇੰਟਮੈਂਟ, ਰਾਈਟ?